ਪੇਸ਼ ਸੁਖਵੰਤ ਕੌਰ ਮਾਨ ਦੀ ਕਹਾਣੀ ਜਿਉਣ ਜੋਗੇ ਸਾਰਾ ਆਲਾ ਦੁਆਲਾ ਰੁੰਡ ਮਰੁੰਡ ਹੋ ਗਿਆ ਮੋਰ ਪਤਾ ਨਹੀਂ ਕਿਉਂ ਨਹੀਂ ਕੂਕਦੀ ਪਰਸੋਂ ਜੰਗਲੀ ਮੁਰਗੇ ਦੇ ਖੰਭ ਸਾਰੀ ਸੜਕ ਤੇ ਖਿਲਰੇ ਪਏ ਸਨ ਫੜਫੜ ਕਰਦਾ ਵੱਡੀ ਕਿੱਕਰ ਦੁਆਲੇ ਫੇਰੀਆਂ ਲਾਇਆ ਕਰਦਾ ਸੀ ਰਾਤ ਕਿੱਕਰ ਤੇ ਹੀ ਰਹਿੰਦਾ ਸੀ ਕਿੰਨੇ ਗਹਿਰੇ ਤੇ ਚਮਕੀਲੇ ਰੰਗ ਸਨ ਉਹਦੇ ਸਵੇਰੇ ਸੜਕ ਤੇ ਖੰਭ ਖਿਲਰੇ ਪਏ ਸਨ ਪਤਾ ਨਹੀਂ ਕਿਸੇ ਸ਼ਿਕਾਰੀ ਨੇ ਜਾਂ ਕਿਸੇ ਬਿੱਲੀ ਕੁੱਤੇ ਦੇ ਕਾਬੂ ਆ ਗਿਆ ਸੀ ਆਖਰੀ ਜੰਗਲੀ ਮੁਰਗਾ ਸੀ ਜੋ ਇਸ ਕਿੱਕ ਕਰਤੇ ਰਹਿੰਦਾ ਸੀ ਇਸ ਪਿੰਡ ਦੇ ਕਰਮਾ ਚ ਠਹਿਣਾ ਹੀ ਲਿਖਿਆ ਸੀ ਪਰ ਇੱਥੇ ਦੇ ਵਾਸੀ ਪਿੰਡ ਛੱਡਣ ਲਈ ਉੱਕਾ ਤਿਆਰ ਨਹੀਂ ਸੀ ਸ਼ਹਿਰ ਵੱਧਦਾ ਵੱਧਦਾ ਐਨ ਪਿੰਡ ਦੇ ਨਾਲ ਆ ਲੱਗਾ ਸੀ ਕਈ ਨੋਟਸ ਆ ਚੁੱਕੇ ਸਨ ਪਿੰਡ ਖਾਲੀ ਕਰਨ ਦੇ ਪਰ ਬਹੁਤਿਆਂ ਨੂੰ ਅੱਗੋਂ ਕੋਈ ਭੁਏ ਨਹੀਂ ਸੀ ਮਿਲੀ ਕੰਨਿਆਂ ਨੇ ਢੇਰੀਆਂ ਬਣਾ ਰੱਖੀਆਂ ਸਨ ਕੁਝ ਇੱਕ ਨੇ ਸ਼ਹਿਰ ਚ ਧੰਦੇ ਖੋਲ ਰੱਖੇ ਸਨ ਕੁਝ ਬਜ਼ੁਰਗਾਂ ਨੂੰ ਪਿੰਡ ਨਾਲ ਮੋਹ ਡਾਡਾ ਸੀ ਹਾਈ ਕੋਰਟ ਤੇ ਫਿਰ ਸੁਪਰੀਮ ਕੋਰਟ ਅਖੀਰਲੇ ਨੋਟਿਸ ਤੋਂ ਬਾਅਦ ਦੰਨ ਦਨਾਂਦਾ ਹੋਇਆ ਬੁਲਡੋਜ਼ਰ ਪਿੰਡ ਦੀ ਫਿਰਨੀ ਤੇ ਆਖਲੋਤਾ ਸੀ ਪਿੰਡ ਚ ਖਲਬਲੀ ਮਚ ਗਈ ਸੀ ਧੀਵੀਆਂ ਬੰਦੇ ਘਰਾਂ ਚੋਂ ਸਮਾਨ ਕੱਢ ਕੱਢ ਭੱਜਣ ਲੱਗੇ ਪਸ਼ੂਆਂ ਨੂੰ ਡੰਡੇ ਮਾਰਦੇ ਹੋਏ ਖੁੱਡਿਆਂ ਦੀਆਂ ਤਾਕੀਆਂ ਖੋਲਦੇ ਹੋਏ ਖੰਭ ਫੜਫੜਾਉਂਦੀਆਂ ਕੈਂ ਕੈਂ ਕਰਦੀਆਂ ਮੁਰਗੀਆਂ ਮੈਂ ਮੈਂ ਕਰਦੀਆਂ ਬੱਕਰੀਆਂ ਟਰੰਕ ਭਾਂਡੇ ਮੰਝੀਆਂ ਤਰੁੰਦੇ ਘਰਕ ਦੇ ਹੱਫ ਦੇ ਬੱਚੇ ਬੁੱਢੇ ਜਵਾਨ ਗਾਲਾਂ ਕੱਢਦੇ ਰੋਂਦੇ ਚੀਕਦੇ ਦੌੜਦੇ ਜਾ ਰਹੇ ਸਨ ਤੁਹਾਡਾ ਕੱਖ ਨਾ ਰਵੇ ਵੇ ਤੁਹਾਨੂੰ ਪਵੇ ਵੇ ਢਾਈਆਂ ਘੜੀਆਂ ਦੀ ਵੇ ਸਾਨੂੰ ਜਾਣਨ ਵਾਲਿਓ ਬੋਲਦੀ ਬੱਕਦੀ ਤਰਾਂ ਤਰਾਂ ਬੱਕਰੀਆਂ ਨੂੰ ਸੋਟਾ ਮਾਰਦੀ ਧੱਕਦੀ ਖੁੱਲੇ ਝਾਟੇ ਝੱਗੇ ਝੱਗ ਹੋਈ ਕਾਲੀ ਮਾਂ ਦਾ ਰੂਪ ਧਾਰੀ ਪੰਤੋ ਮੈਰੀ ਡਿਗਦੀ ਟੈਂਦੀ ਭੱਜੀ ਜਾ ਰਹੀ ਸੀ ਬੜਬੋਲਿਆਂ ਦੀ ਬੁੱਢੀ ਸਾਹੋ ਸਾਹ ਹੋਈ ਆਪਣੀ ਮੰਜੀ ਧੁਈ ਜਾ ਰਹੀ ਸੀ ਅੜਾਂ ਅੜਾਂ ਕਰਦੀਆਂ ਮੱਝਾਂ ਮੜਮੜ ਉੱਥੇ ਹੀ ਗੇੜੇ ਕੱਢੀ ਜਾਂਦੀਆਂ ਕੱਚੇ ਅੱਧੇ ਪੱਕੇ ਕੋਠੇ ਵੱਡੇ ਵੱਡੇ ਤੂੜੀ ਦੇ ਕੁੱਪ ਗਹਿਰੇ ਬਲਡੋਜ਼ਰ ਅੱਗੇ ਇੰਜ ਜੁੜ ਰਹੇ ਸਨ ਜਿਵੇਂ ਕੋਈ ਵੱਡਾ ਤੂਫਾਨ ਆ ਗਿਆ ਹੋਵੇ ਅਕੇ ਫਲੇਟ ਉੱਸਰਨਗੇ ਵੱਡੇ ਵੱਡੇ ਸ਼ੋਰੂਮ ਬਣਨਗੇ ਪੱਕੀਆਂ ਸੜਕਾਂ ਬਣਨਗੀਆਂ ਪਹਿਲਾਂ ਕੁਝ ਲੋਕਾਂ ਨੇ ਬਲਡੋਜ਼ਰ ਨੂੰ ਰੋਣ ਕਰਨ ਦੀ ਕੋਸ਼ਿਸ਼ ਕੀਤੀ ਸੀ ਫੇਰ ਲੜਦੇ ਝਗੜਦੇ ਸਰਕਾਰਾਂ ਨੂੰ ਕੋਸ ਦੇ ਘਰਾਂ ਚੋਂ ਸਮਾਨ ਕੱਢਣ ਲੱਗ ਪਏ ਸੀ ਢੱਠ ਦੇ ਕੋਠੇ ਵੇਖ ਇੱਕ ਦੂਜੇ ਵੱਲ ਵੇਖ ਫਿਰ ਮਾਪਿਆਂ ਦੇ ਉਦਾਸ ਮੂੰਹਾਂ ਵੱਲ ਵੇਖਦੇ ਜਾਣੇ ਚੁੱਪਚਾਪ ਜਿਹਾ ਲੱਗੇ ਫਿਰਦੇ ਸਨ ਅਜੀਬ ਜਿਹੀ ਅਚਵੀ ਲੱਗੀ ਸੀ ਉਹਨਾਂ ਨੂੰ ਮਾਪਿਆਂ ਦੀ ਹਟਕਣ ਦੇ ਬਾਵਜੂਦ ਉਹ ਬਲਡੋਜ਼ਰ ਦੇ ਮੰਗਰ ਹੋ ਤੁਰੇ ਸਨ। ਓਹ ਓ ਵੇਖੋ ਕਾਲੂ ਦੀ ਡਿਉੜੀ ਏ ਠਾੜ ਗਈ। ਊ ਫਟੇ ਮੋ ਤੁਹਾਡਾ ਬੇਬੇ ਸ਼ਰਮੋ ਕਰਤਾਰੋਂ ਨੇ ਛਿੰਦੇ ਨੂੰ ਝੜਕਿਆ। ਓ ਵੇਖ ਓ ਵੇਖ ਤੀਰੇ ਤੁਹਾਡੀ ਸੁਹਾਤ ਡੈਡ ਡੈਡ ਖਾ। ਮੁੰਡਿਆਂ ਦਾ ਪਦੋ ਬਦੀ ਹਾਸਾ ਨਿਕਲ ਗਿਆ ਸੀ। ਵੇਤਵਾਨ ਨੂੰ ਕਾਦੀ ਖੁਸ਼ੀ ਚੜੀ ਐ ਵੇ ਸਾਡਾ ਘਰ ਡਿੱਗਣ ਦੀ ਧੀਰੇ ਦੀ ਮਾਂ ਨੂੰ ਗੁੱਸਾ ਚੜ ਗਿਆ ਸੀ ਮੁੰਡੇ ਹੁਣ ਕਮਲਿਆ ਹਾਰ ਇੱਕ ਦੂਜੇ ਤੋਂ ਅੱਗੇ ਦੌੜਦੇ ਹੋਏ ਅਗਲੇ ਘਰਾਂ ਦਾ ਸਮਾਨ ਕਢਾਉਂਦੇ ਧਰੂਂਦੇ ਫਿਰਨੀ ਤੱਕ ਲਿਆਉਂਦੇ ਮੁੜਕੋ ਮੁੜਕੀ ਹੋਏ ਪਏ ਸਨ ਸਾਰੀ ਰਾਤ ਕੁੱਤੇ ਰੋਂਦੇ ਰਹੇ ਸੀ ਮਲਵੇ ਦੇ ਢੇਰਾਂ ਤੇ ਬੈਠੇ ਅਜੀਬ ਆਵਾਜ਼ਾਂ ਕੱਢਦੇ ਰੋਂਦੀਆਂ ਬਿੱਲੀਆਂ ਟੱਠੇ ਪਿੰਡ ਦੇ ਚੱਕਰ ਕੱਢਦੀਆਂ ਰਹੀਆਂ ਸਨ ਪੰਤੋਮਰੀ ਦੀ ਬਰੜਾਈ ਜਹੀ ਆਵਾਜ਼ ਕਦੀ ਜਾਪਦਾ ਚੀਕਾਂ ਮਾਰਦੀ ਏ ਕਦੀ ਜਾਪਦਾ ਰੋਂਦੀ ਏ ਫਿਰ ਤਾੜੀ ਮਾਰ ਕੇ ਹਾ ਹਾ ਖਾ ਕਰਕੇ ਅਠਾਸ ਕਰਦੀ ਹੋਈ ਇੱਕ ਖੌਫਨਾਕ ਆਵਾਜ਼ ਚੜਦੇ ਨੇ ਠੇਕੇਦਾਰ ਆ ਗਿਆ ਏ ਆਰੇ ਕਹਾੜੇ ਤੇ ਮਜ਼ਦੂਰ ਲੈ ਕੇ ਪਿੰਡ ਦੇ ਪਿੱਪਲ ਬੋੜ ਤੇ ਤਰੀਕਾਂ ਵੱਢਣ ਲਈ ਇਹ ਈ ਸੇ ਪਿੰਡ ਦੇ ਲੋਕ ਨਹੀਂ ਜੋ ਸ਼ਹਿਰੀ ਮਜ਼ਦੂਰ ਬਣ ਗਏ ਨੇ ਇਹ ਸੁਜੜੇ ਪਿੰਡ ਦੇ ਲੋਕਾਂ ਉੱਤੇ ਸਰਕਾਰ ਦੀ ਬੜੀ ਕਿਰਪਾ ਏ ਕੱਚੀਆਂ ਨੌਕਰੀਆਂ ਤੇ ਰੱਖ ਲੈਨੇ ਵੇ ਕੱਖ ਨਹੀਂ ਜੇ ਰਹਿਣਾ ਵੇ ਪਿੱਪਲ ਨਾ ਵੱਢਿਓ ਪੰਤੋ ਮੇਰੀ ਬਾਵਾਆਂ ਖੜੀਆਂ ਕਰ ਦੁਹਾਈ ਪਾ ਰਹੀ ਏ ਇੱਕ ਮਿੰਟ ਮਜ਼ਦੂਰ ਠਟਕ ਗਏ ਨੇ ਕਿਉਂ ਕੀ ਹੋ ਗਿਆ ਠੇਕੇਦਾਰ ਨੇ ਰੋਹ ਨਾਲ ਪੁੱਛਿਆ ਇਕਦਮ ਉਹਨਾਂ ਇੱਕ ਦੂਜੇ ਵੱਲ ਵੇਖਿਆ ਠੱਕ ਠੱਕ ਕਹਾੜੇ ਚੱਲ ਪਏ ਨੇ ਤੇਰੀ ਮਾਂ ਕੋਈ ਤਣੇ ਦੇ ਚੀੜੇ ਹੋਣ ਨੂੰ ਗਾਲਾਂ ਕੱਢ ਰਿਹਾ ਹੈ ਕਹਿਰ ਭਰੀਆਂ ਨਜ਼ਰਾਂ ਨਾਲ ਕਦੀ ਅਸਮਾਨ ਵੱਲ ਕਦੀ ਇੱਕ ਦੂਜੇ ਵੱਲ ਕਦੀ ਠੇਕੇਦਾਰ ਵੱਲ ਵਿੰਦੇ ਅਟਣਾ ਭਰੀਆਂ ਤਲੀਆਂ ਤੇ ਥੁੱਕਦੀ ਉਹਨਾਂ ਨੂੰ ਸਹਲਾਉਂਦੇ ਤਣੇ ਤੇ ਮੁਰਮੜਵਾਰ ਕਰਕੇ ਮੜਕਾ ਪੁੰਜਦੇ ਸਾਹੋ ਸਾਹੀ ਹਾ ਹੋ ਰਹੇ ਨੇ ਹੁਣ ਉਹ ਪਾਣੀ ਦੇ ਘੜੇ ਦਵਾਲੇ ਹੋ ਗਏ ਨੇ ਕਰਤਾਰਾ ਕਹਿ ਰਿਹਾ ਹੈ ਓ ਸੀ ਸਾਡਾ ਘਰ ਔ ਨਮ ਮੇਰੇ ਪਰਦਾਦੇ ਨੇ ਲਾਈ ਸੀ ਦੇਖ ਲੋ ਕਿੱਡਾ ਮੋਟਾ ਤਣਾਈ ਇਹਦੇ ਥੱਲੇ ਮੇਰੀ ਮਾਂ ਚਰਖਾ ਖੱਤਿਆ ਕਰਦੀ ਸੀ ਦਾਦੀ ਏ ਟੇਰ ਨਾਲ ਸੂਤ ਟੇਰਿਆ ਕਰਦੀ ਸੀ ਚਲੋ ਵੱਡੋ ਭਈ ਕੇਕੀਦਾਰ ਨੇ ਹੋਕਰਾ ਮਾਰਿਆ ਏ ਤੇਰੀ ਓਏ ਕਰਤਾਰੇ ਨੇ ਮੂੰਹ ਹੀ ਮੂੰਚ ਗਾਲ ਕੱਢੀ ਭਿੰਦਰ ਤੇ ਸ਼ੀਸ਼ੂ ਠਾ ਠਾ ਕਰਕੇ ਹੱਸ ਪਏ ਨੇ ਉਹਨਾਂ ਨੇ ਕਹਾੜੇ ਸੂਟ ਲੈਨੇ ਪ੍ਰਾਣੇ ਪਿੱਪਲ ਦੇ ਤਣੇ ਨੂੰ ਪਿੱਪਲ ਬਹੁਤ ਜਿਹੜਾ ਏ ਕਰਤਾਰ ਨੂੰ ਭਿੰਦਰ ਨੂੰ ਸ਼ੀਸ਼ੂ ਨੂੰ ਸਾਹ ਚੜਿਆ ਹੋਇਆ ਏ ਵੇ ਜਦ ਮੁਨਿਆਦ ਨਹੀਂ ਰਹਿੰਦੀ ਵੇ ਬੇਨਾ ਵਡੋ ਵੇ ਪਿੱਪਲ ਦੇਵਤਾ ਹੁੰਦਾ ਹੈ ਪੰਤੋਂ ਮੇਰੀ ਦਹਾਈ ਦਿਨ ਦੀ ਲੰਘ ਗਈ ਏ ਸੁਣਿਆ ਏ ਕਮਲੀ ਹੋ ਗਈ ਏ ਪਹਿਲਾਂ ਖੂਬੰਦ ਹੋ ਗਈ ਫੇਰ ਹੋਟਲਾਂ ਨੇ ਮਹਿਰਿਆਂ ਦਾ ਕੰਮ ਬੰਦ ਕਰਵਾ ਦਿੱਤਾ ਮੁੰਡਾ ਹੋਟਲ ਦੀ ਨੌਕਰ ਹੋ ਗਿਆ ਹੁਣ ਚੰਡੀਗੜ੍ਹ ਰਹਿੰਦਾ ਏ ਪੰਤੋਂ ਉੱਥੇ ਨਹੀਂ ਗਈ ਸ਼ਾਇਦ ਗਈ ਸੀ ਪਰ ਆ ਗਈ ਉਹਦਾ ਦਿਲ ਨਹੀਂ ਲੱਗਾ ਉੱਥੇ ਉਹ ਆਪਣੇ ਪਿੰਡ ਵਾਲੇ ਕੱਚੇ ਕੋਠੇ 'ਚ ਹੀ ਰਹਿੰਦੀ ਸੀ ਅਧ ਕਮਲੀ ਜਹੀ ਕਦੀ ਕਦੀ ਪੱਠੀ ਤਾ ਬੈਂਦੀ ਦਾਣੇ ਪਣਾਉਣ ਕੋਈ ਆਉਂਦਾ ਹੀ ਨਾ ਲੋਕ ਹੱਸਦੇ ਉਹ ਫੇਰ ਵੀ ਬਾਲਣ ਝੌਕੀ ਜਾਂਦੀ ਪੱਠੀ ਕਈ ਵੇਰ ਕੜਾਹੀ 'ਚ ਕੁੱਜਾ ਮਾਰ ਰਹੀ ਹੁੰਦੀ ਜਿਵੇਂ ਛੋਲਿਆਂ ਦੀਆਂ ਹੀ ਖਿੱਲਾ ਕੱਢ ਰਹੀ ਹੋਵੇ ਹਾ ਵੇ ਲੱਛੂ ਆ ਵੇਖ ਕਿੰਨੀ ਮੱਕੀ ਖੜੀ ਏ ਉਹ ਰੇਤ ਛਾਣੀ ਜਾਂਦੀ ਤਾਈ ਲਿਆ ਦਾਣੇ ਤੇ ਚਵਾ ਲੰਘਦੇ ਆਉਂਦੇ ਪੰਤੋਂ ਨੂੰ ਮਖੌਲ ਕਰਦੇ ਟਿਚਕਰਾਂ ਕਰਦੇ ਉਹਦਾ ਘਰ ਵਾਲਾ ਲੱਛੂ ਮੇਰਾ ਬੱਕੜੀਆਂ ਦਾ ਇੱਜੜ ਸੀ ਉਹਦਾ ਪਹਿਲਾ ਪਿੰਡ ਦਾ ਪਾਣੀ ਭਰਦਾ ਖੂਤੋਂ ਫੇਰ ਇਜੜ ਛੇੜ ਲੈਂਦਾ ਕਿੱਕਰਾਂ ਦੀ ਚੰਗੀ ਵੱਲ ਹੋ ਤੁਰਦਾ ਬੱਕਰੀਆਂ ਕਿੱਕਰੀਆਂ ਨਾਲ ਪਲਮ-ਪਲਮ ਜਾਂਦੀਆਂ ਮੁਰਕ-ਮੁਰਕ ਕਿੱਕਰੀਆਂ ਦੀ ਲੰਗ ਚਰਦੀਆਂ ਲੱਛੂ ਮਾਤਾ ਦੀਆਂ ਭੇਟਾਂ ਛੋ ਲੈੰਦਾ ਤੇ ਫਿਰ ਬੇਗੋਨਰ ਕੋਈ ਡੱਕਣ ਵਾਲਾ ਜਾਂ ਹੋੜਨ ਵਾਲਾ ਹੀ ਨਾ ਹੁੰਦਾ ਪਿੰਡ ਦੀ ਸਾਂਝੀ ਪੌਂ ਸ਼ਾਮ ਲਾਟ ਕਈ ਮੱਜਾਂ ਦੇ ਛੇੜੂ ਵੀ ਉੱਥੇ ਆ ਜਾਂਦੇ ਕਿੱਕਰੀਆਂ ਹੇਠ ਲੰਮਾ-ਲੰਮਾ ਕਾ ਮੱਜਾਂ ਚੜਦੀਆਂ ਮੁੰਡੇ ਵੇਦ-ਵੇਦ ਕੇ ਘੋਲ ਕਰਦੇ ਕੌਡੀ ਖੇੜਦੇ ਇੱਕ ਦੋ ਜਣੇ ਵਾਰੀ ਨਾਲ ਸਾਰੀਆਂ ਮੱਜਾਂ ਸੰਭਾਲ ਲੈਂਦੇ ਕਿਉਂ ਤਾਂ ਇਹ ਬੁढ़ा ਹੋ ਗਿਆ ਲੱਲ ਨਾ ਗਏ ਮਿਰਜਾ ਗਾਉਂਦੇ ਨੂੰ ਮੁੰਡੇ ਤਾਂਚ ਕਰਦੇ ਪਰ ਜਦੋਂ ਦੇਵੀ ਦੀਆਂ ਭੇਟਾਂ ਗਾਉਂਦਾ ਤਾਂ ਗਾਉਂਦਾ ਗਾਉਂਦਾ ਸ਼ੁਦਾਈ ਹੋ ਜਾਂਦਾ ਵੱਜ ਦੇ ਚ ਨੱਚਣ ਲੱਗਦਾ ਦਲੱਤੀਆਂ ਮਾਰਨ ਲੱਗਦਾ ਓਏ ਬੌਂਗਿਆ ਆ ਤੇਰੀਆਂ ਸਾਲੀਆਂ ਨਾਲ ਦੀ ਪੈਲੀ ਵਿਚਲਾ ਜੱਟ ਉਸ ਦੀਆਂ ਬੱਕਰੀਆਂ ਨੂੰ ਤਰਾਂ ਤਰਾਂ ਕੁੱਟਦਾ ਇੱਜੜ ਲਈ ਆਉਂਦਾ ਲੱਛੂ ਵੇਖਦਾ ਡੈਂਪਰੀਆਂ ਜਈਆਂ ਬੱਕਰੀਆਂ ਮਮੀ ਆਉਂਦੀਆਂ ਹੋਈਆਂ ਉਹਦੇ ਦੁਆਲੇ ਇਕੱਠੀਆਂ ਹੋਣ ਲੱਗਦੀਆਂ ਇੱਕ ਇੱਕ ਦੇ ਮੂੰਹ ਤੇ ਹੱਥ ਫੇਰਦਾ ਸਹ ਹਲਾਉਂਦਾ ਪਿਆਰ ਕਰਦਾ ਵੇਖਦਾ ਕਿਸੇ ਦੀ ਲੱਤ ਵੱਡੀ ਹੁੰਦੀ ਕਿਸੇ ਦੇ ਪਿੰਡੇ ਤੇ ਟੱਕ ਲੱਗਿਆ ਹੁੰਦਾ ਉਹਦੇ ਅਥਰੂ 깔 ਮਾਉਂਦੇ ਉਹਦੀ ਘਿੱਗੀ ਵੱਜ ਜਾਂਦੀ ਘਰ ਜਾਂਦਾ ਤਾਂ ਭੰਤੋਂ ਬੱਕਰੀਆਂ ਗਿਣਦੀ ਇੱਕ ਬੱਕਰੀ ਜਾਂ ਲੇਲਾ ਗੁੰਮ ਹੋਇਆ ਹੁੰਦਾ ਮੋੜ ਮੋੜ ਗਿਣਦੇ ਗਿਣਦੇ ਗਣਦੇ ਫੇਰ ਭੁੱਲ ਜਾਂਦੇ ਆਪੇ ਚਲੜ ਪੈਂਦੇ ਉਹ ਭੰਤੋਂ ਨੂੰ ਕੁੱਟਦਾ ਉਹਦੀ ਗੁੱਤ ਪਾਟਦਾ ਘਰ ਚ ਕਹਰਾ ਮੱਚ ਜਾਂਦਾ ਤੇਰਾ ਕੱਖ ਨਾ ਰਹੇ ਵੇ ਗੈਲੂ ਵੇ ਤੈਨੂੰ ਆਵੇ ਵੇ ਢਾਈਆਂ ਘੜੀਆਂ ਦੀ ਵੇ ਮੇਰੀ ਬੱਕਰੀ ਚਰਾਉਣ ਵਾਲਿਆ ਸੁਣ ਲਾ ਵੇ ਪਿੰਡਾ ਅੱਜ ਚੁਰਾਈਏ ਨੇ ਮੇਰੀ ਬੱਕਰੀ ਕੱਲ ਨੂੰ ਮੇਰੀ ਕੁੜੀ ਨੂੰ ਹੱਥ ਪਾਉ ਮੈਂ ਟੋਟੇ ਨਾ ਕਰ ਦਿੱਤਾ ਤਾਂ ਬਣਿਆ ਫਿਰਦਾ ਏ ਕੁੱਤਾ ਜੱਟ ਪੰਤੋ ਹੱਥ ਵਿੱਚ ਬੱਕਰੀਆਂ ਵਾਲਾ ਢਾਂਗਾ ਲਈ ਗਹਿਲੂ ਦੀ ਹੀ ਤਹੀ ਫੇਰਦੀ ਵੱਡ ਦੇਉ ਕਿੱਕਰੀ ਦਾ ਲੁੰਗਾ ਵਾਂਗੂ ਗਾਲਾਂ ਕੱਢਦੀ ਕੱਢਦੀ ਉਹ ਤੋੜਨ ਲੱਗਦੀ ਲੱਛੂ ਮੰਗਰੇ ਦੌੜਨ ਲੱਗਦਾ ਉਹ ਪੰਤੋ ਦੇ ਮੰਗਰ ਦੌੜਦਾ ਗੰਦ ਬੱਕਦਾ ਪੰਤੋ ਹੋਰ ਅੱਗੇ ਦੌੜ ਜਾਂਦੀ ਰਾਤੀ ਗਹਿਲੂ ਦੇ ਘਰ ਮਾਸ ਰਿਜਦਾ ਪਤੀਲਾ ਘੜਕਦਾ ਤੜਕੇ ਦੀ ਖੁਸ਼ਬੂ ਅੱਧੇ ਪਿੰਡ ਵਿੱਚ ਫੈਲ ਜਾਂਦੀ ਕਈ ਘਰੀ ਮਾਸ ਦੇ ਕੌਲੇ ਵਰਤਦੇ ਸ਼ਰਾਬ ਪੀ ਗੈਲੂ ਪੰਤੋਂ ਦੇ ਘਰ ਵੱਲ ਭੱਜ ਲੈਂਦਾ ਤੇਰੀ ਓਏ ਮੈਂ ਤੇਰੀ ਧੀ ਦੀ ਉਹ ਗੰਦੀਆਂ ਗਾਲਾਂ ਕੱਢਦਾ ਉਹਦੀ ਧੀ ਨੂੰ ਚੁੱਕਣ ਦੇ ਡਰਾਬੇ ਦਿੰਦਾ ਪੰਤੋਂ ਵੱਡ ਵੱਡ ਉਹਨੂੰ ਕਹਿੰਦੀ ਲੱਛੂ ਉਹਨੂੰ ਗੁੱਤੋਂ ਫੜ ਕਢੀਸ ਅੰਦਰ ਡੱਕ ਦਿੰਦਾ ਸਵੇਰੇ ਘਰ ਜਾ ਕੇ ਲੱਛੂ ਪਿੱਟਦਾ ਜੱਜਮਾਨਾਂ ਅੱਗੇ ਲਿਲਕੜੀਆਂ ਕੱਢਦਾ ਰੋਂਦਾ ਮੰਮਿਆਂ ਦਾ ਪੰਚਾਇਤ ਜੁੜਦੀ ਨਹੀਂ ਇੰਜ ਤਾਂ ਗਰੀਬ ਦਾ ਗਲ ਵੱਢਣ ਵਾਲੀ ਗੱਲ ਹੋਈ ਬਈ ਗੱਲੂ ਦਾ ਕੋਈ ਸ਼ਰੀਕ ਲੱਛੂ ਲਈ ਹਾ ਦਾ ਨਾਰਾ ਮਾਰਦਾ ਮਾਈ ਬਾਪ ਆ ਤੇ ਹੋਈ ਨਾ ਹੱਕ ਦੀ ਗੱਲ ਮੋਤੀਆਂ ਵਾਲਿਓ ਇਹਦੀਆਂ ਬੱਕਰੀਆਂ ਮੇਰਾ ਤੋਰੀਏ ਦਾ ਖੇਤ ਜਾੜ ਗਈਆਂ ਨੇ ਮੈਂ ਹਰਜਾਨਾ ਲਵਾਂਗਾ ਗੱਲੂ ਪਾਸਾ ਸੁੱਟਦਾ ਹਾਂ ਵੀ ਮਾਤਾ ਦਾ ਭਗਤੀ ਜਦ ਭੇਟਾ ਗੋਂਦੇ ਨੂੰ ਹਾਲ ਚੜ ਜਾਂਦਾ ਏ ਇਹਨੂੰ ਹੋਸ਼ ਨਹੀਂ ਰਹਿੰਦੀ ਇਹ ਤਾਂ ਮੰਨਿਆ ਆਪਣਾ ਲੱਛੂ ਭਗਤ ਤਾਂ ਪੂਰਾ ਏ ਪਰसों ਜਗਰਾਤੇ ਤੇ ਦੇਖਿਆ ਮੈਂ ਤਾਂ ਬਸ ਪੁੱਠਾ ਹੋ ਹੋ ਨੱਚਿਆ ਸਾਰੇ ਹੱਸ ਪੈ ਸਨ ਹਾਂ ਬਈ ਲੱਛੂ ਆਪਣੀਆਂ ਬੱਕਰੀਆਂ ਨਾ ਸੰਭ ਕੇ ਰੱਖਿਆ ਕਰ ਸਰਪੰਚ ਤਣਵੀ ਕਰਦਾ ਲੱਛੂ ਨੂੰ ਮਸ਼ਕਰੀਆਂ ਕਰਦੀ ਪੰਚਾਇਤ ਨਿਖੜ ਜਾਂਦੀ ਲੱਛੂ ਹਰ ਵਿਆਹ ਤੇ ਬੱਕਰੇ ਵੜਦਾ ਮੀਟ ਬੜੀ ਰੀਜ ਨਾਲ ਬਣਾਉਂਦਾ ਮੇਲੀ ਗੇਲੀ ਸਭ ਉਂਗਲੀਆਂ ਚਟਦੇ ਰਹਿ ਜਾਂਦੇ ਕਈ ਪਿੰਡਾਂ ਚ ਉਹਦੇ ਮਹਾ ਪ੍ਰਸ਼ਾਦ ਦੀ ਧੁੰਮ ਪਈ ਹੋਈ ਸੀ ਪਰ ਹੌਲੀ-ਹੌਲੀ ਸ਼ਹਿਰ ਵਿਚਲੇ ਹੋਟਲਾਂ ਨੇ ਉਹਦਾ ਧੰਦਾ ਵੀ ਠੱਪ ਕਰਾ ਦਿੱਤਾ ਸੀ। ਲੱਛੂ ਦੀਆਂ ਬੱਕਰੀਆਂ ਹੌਲੀ-ਹੌਲੀ ਗਵਾਚਦੀਆਂ ਹੋਈਆਂ ਸਾਰੀਆਂ ਹੀ ਗਵਾਚ ਗਈਆਂ ਸਨ। ਫੇਰ ਇੱਕ ਰਾਤ ਉਹਨੇ ਆਪਣੇ ਆਪ ਨੂੰ ਅੱਧੀ ਰਾਤੀ ਸਾਹਮਣੇ ਕਿੱਕਰ ਦੇ ਟਾਣ ਤੇ ਟੰਗ ਕੇ ਫਾਹਾ ਲੈ ਲਿਆ। ਹਾਈ ਸ਼ਾਬਾਹ ਜ਼ਰਾ ਜ਼ੋਰ ਨਾਲ ਠੇਕੇਦਾਰ ਨੇ ਮਜ਼ਦੂਰਾਂ ਨੂੰ ਹੱਲਾਸ਼ੇਰੀ ਦਿੱਤੀ ਏ। ਸ਼ਾਬਾਸ਼ ਵੱਡੋ ਵੀ ਕਿੱਕਰੀਆਂ ਆ ਇੱਕ ਦੋ ਹੀ ਤਾਂ ਰਹਿ ਗਈਆਂ ਨੇ। ਮਿੱਕੇ ਨਿੱਕੇ ਫੁਰਤੀਲੇ ਜਾਨਵਰ ਚਿੰਚਿੰਚ ਕਰਦੇ ਹਵਾ 'ਚ ਉਲਟ ਬਾਜੀਆਂ ਲਾ ਰਹੇ ਹਨ ਕਿੱਕਰੀਆਂ ਦਵਾਲੇ ਮੰਡਰਾ ਰਹੇ ਹਨ ਜਿਨ੍ਹਾਂ ਨਾਲ ਉਹਨਾਂ ਦੇ ਆਲਣੇ ਟੰਗੇ ਹੋਏ ਨੇ ਵਿੱਚ ਨੰਨੇ ਬੋਟ ਨੇ ਜੋ ਚੁੰਝਾਂ ਅੜਦੇ ਤੇ ਮੀਟ ਦੇ ਡਾਢੇ ਨਵਾਣੇ ਲੱਗ ਰਹੇ ਨੇ ਸਰਦਾਰ ਜੀ ਤਰਸ ਗਿਆ ਆਉਂਦਾ ਇਹਨਾਂ ਬੱਚੜਿਆਂ ਤੇ ਸ਼ੇਰੂ ਨੇ ਕਹਾੜਾ ਰੋਕਦਿਆਂ ਕਿਹਾ ਠੇਕੇਦਾਰ ਸੁਣਿਆਣ ਸੁਣਿਆ ਕਰਕੇ ਪਰਾਂ ਚਲਾ ਗਿਆ ਹੱਥ ਤੇਰੀ ਦੀਏ ਜੀ ਨੌਕਰੀ ਦੇ ਜਮਾਤ ਜੀ ਮਾਰ ਕੇ ਕਿਹੜੇ ਜੁਗ ਭਲਾ ਹੋਊ ਕਰਤਾਰੇ ਨੇ ਮੱਥੇ ਤੇ ਆਇਆ ਮੁੜਕਾ ਪੁੰਝਿਆ ਏ ਆ ਦੇਖ ਵੀ ਜਿਹੜੇ ਰੋਂਦੇ ਆ ਦੇਖ ਕਿ ਕਿਆਟ ਪਾ ਰੱਖੀ ਐ 헤 ਵਾਖ ਰੂਹ ਕਿਹੜੇ ਕੰਮ ਲਾਇਆ ਸ਼ਾਮ ਲਾਟ ਦੀਆਂ ਵੱਡੀਆਂ ਪਈਆਂ ਕਿਕਰੀਆਂ ਚ ਟੱਠੇ ਪਏ ਆਲਣੇ ਮਿੱਧੇ ਚਿੱਧੇ ਜਿਹੇ ਬੋਟ ਵਿੱਚੋਂ ਆਂਡੇ ਟੁੱਟੇ ਹੋਏ ਵਿਜੜਿਆਂ ਦੀਆਂ ਚਚਿਆਟ ਬਈ ਗਦਰ ਇਨ ਮੇਰਾ ਬੱਜਾਂ ਲਈ ਘਾ ਲੈਣ ਆਈਆਂ ਤੀਵੀਆਂ ਵਿਚਾਰੀਆਂ ਜਈਆਂ ਹੋ ਕੇ ਖਲੋ ਗਈਆਂ ਨੇ। ਬਾਬਾ ਲੱਖਾ ਤੇ ਚੇਤੂ ਦੋਵੇਂ ਆਪਣੀਆਂ ਸੋਟੀਆਂ ਟੇਕਦੇ। ਇਹ ਸੁਜੜੀ ਵੱਡੀ ਸ਼ਾਮ ਲੱਟ ਵੱਲ ਵੇਖਦੇ, ਕੁੱਬੇ ਜਿਹੇ ਤੁਰਦੇ ਠੱਠੇ ਪਿੰਡ ਵੱਲ ਹੋ ਗਏ ਨੇ। ਨਿੱਕੇ ਝਾਣੇ ਬਿਜੜਿਆਂ ਦੇ ਆਲਣੇ ਇਕੱਠੇ ਕਰ ਰਹੇ ਨੇ। ਭੰਤੋ ਮੇਰੀ ਫੇਰ ਆ ਗਈ ਐ। ਉਹ ਆਈ ਹੀ ਰਹਿੰਦੀ ਐ। ਉਹ ਕਿਤੇ ਵੀ ਨਹੀਂ ਜਾਂਦੀ। ਹਾਏ ਵੇ ਰੱਬਾ ਇਹਨਾਂ ਦਾ ਕੱਖ ਨਾ ਰਹੇ ਵੇ ਉਹ ਟੁੱਟੇ ਆਲਣਿਆਂ ਤੇ ਵੱਡੀਆਂ ਕਿਕਰਾਂ ਕੋਲ ਵਹਿ ਜਿਵੇਂ ਵਹਿਣ ਪਾਣ ਲੱਗੀ ਏ ਮਖਤਾਰੇ ਹੋਰੀ ਤਾਂ ਟਰੱਕ ਲੈ ਆਏ ਨੇ ਕਿਸੇ ਭੱਜੇ ਆਉਂਦੇ ਨੇ ਖਬਰ ਦਿੱਤੀ ਏ ਕਾਲੂ ਗੋਲੂ ਤੇ ਮੰਨਾ ਸਭ ਭੱਜ ਭੱਜ ਕੇ ਚੀਜ਼ਾਂ ਟਰੱਕਾਂ ਤੇ ਰੱਖ ਰਹੇ ਨੇ ਪਿੰਡ ਦੇ ਕੁਝ ਲੋਕ ਉਹਨਾਂ ਕੋਲ ਖੜੇ ਹਨ ਜ਼ਮੀਨਾਂ ਦੀਆਂ ਗੱਲਾਂ ਕਰ ਰਹੇ ਹਨ ਭਾਅ ਪੁੱਛ ਰਹੇ ਨੇ ਟਰੱਕ ਤਰਨ ਉੱਤੇ ਸਾਰੇ ਉਦਾਸ ਹੋ ਜਾਂਦੇ ਹਨ ਕੰਨੀਆਂ ਦੀਆਂ ਅੱਖਾਂ ਵੀ ਛਲਕਾਈਆਂ ਹਨ ਭਿੰਦਾ ਮਹਿਣਾ ਤੇ ਬਿੱਲੂ ਦੂਰੋਂ ਹਫੇ ਆ ਰਹੇ ਹਨ ਅਖੇ ਸਟੇਟ ਆਫਸ ਵਾਲਿਆਂ ਨੇ ਮੱਝਾਂ ਡੱਕ ਲਈਆਂ ਨੇ ਮਾਰ ਮਾਰ ਕੇ ਮੱਝਾਂ ਦੇ ਲੇਵੇ ਭੰਨ ਦਿੱਤੇ ਨੇ ਅੜਾਂ ਅੜਾਂ ਕਰਦੀਆਂ ਮੱਝਾਂ ਪਛਾਣ ਨੂੰ ਭੱਜਦੀਆਂ ਉਹਨਾਂ ਡਾਂਗਾ ਮਾਰ ਮਾਰ ਕੇ ਉਹਨਾਂ ਦੇ ਖੁੰਨੇ ਭੰਨ ਦਿੱਤੇ ਕੋਈ 70 80 ਮੱਝਾਂ ਉਹ ਵਲਕੇ ਲੈ ਗਏ ਨੇ ਆਹ ਵੇਖੋ ਜੰਗੀ ਦੇ ਸੱਟਾਂ ਲੱਗੀਆਂ ਆਹ ਜੋਰੇ ਦੀ ਬਾਹ ਮਰੋੜ ਦਿੱਤੀ ਗੈਲੂ ਦੇ ਸਿਰ 'ਚ ਡਾਂਗ ਵੱਜੀਏ ਹਸਪਤਾਲ 'ਚ ਅਸੀਂ ਤਾਂ ਖਬਰ ਦੇਣ ਆਏ ਆ ਕਿ ਮਰ ਨਾ ਜਾਏ ਗੈਲੂ ਦੀ ਘਰ ਵਾਲੀ ਰੋਂਦੀ ਪਿੱਟਦੀ ਭੱਜੀ ਜਾ ਰਹੀ ਏ ਬੁੱਢੇ ਮਾਂ ਬਾਪ ਡੰਗੋਰੀਆਂ ਟੇਕਦੇ ਪਤਾ ਨਹੀਂ ਕਿੱਧਰ ਨੂੰ ਹੋ ਤੋਰੇ ਨੇ ਭੰਤੋਂ ਮੈਰੀ ਪਤਾ ਨਹੀਂ ਕਿਹਦੇ ਬੱਚੇ ਨਾਲ ਦੀ ਹਾਇ ਰੱਬਾ ਕਰਦੀ ਕਮਲਿਆ ਹਾਰ ਭੱਜੀ ਜਾ ਰਹੀ ਏ ਕਹਿੰਦੇ ਹੁਣ ਜੁਰਮਾਨਾ ਮੰਗਦੇ ਨੇ ਸਟੇਟ ਆਫਿਸ ਵਾਲੇ ਭੁੱਖੀਆਂ ਪਾਣੀਆਂ ਮੱਝਾਂ ਤਰਹਾਈਆਂ ਹੀ ਮਰ ਜਾਣਗੀਆਂ ਦੁੱਧੋਂ ਸੁੱਕ ਜਾਣਗੀਆਂ ਮੜਕੋ ਮੜਕੀ ਹੋਏ ਭੱਜਦੇ ਨੱਠਦੇ ਛੇਤੀ ਛੇਤੀ ਕੋਈ ਟੂਮ ਛੱਲਾ ਧਰਮੂ ਬਾਣੀਏ ਕੋਲ ਮੂੰਹੋਂ ਮੰਗੇ ਸੂਦ ਤੇ ਰਕਮਾਂ ਲੈ ਸਟੇਟ ਆਫਿਸਵਲ ਹੋ ਤੁਰੇ ਨੇ ਉਹਨਾਂ ਦੀ ਸਮਝ ਨਹੀਂ ਆਉਂਦਾ ਪਈਓ ਆਪਣੀ ਭੁਆਏਂ ਚ ਪਸ਼ੂ ਕਿਉਂ ਨਹੀਂ ਛੱਡ ਸਕਦੇ ਹਾਲੇ ਖਾਲੀ ਪਈਏ ਐਵੇਂ 2-4 ਕੋਠੀਆਂ ਹੀ ਤਾਂ ਪਈਆਂ ਨੇ ਇਹ ਤਾਂ ਲੈਣੀਆਂ ਦੀਆਂ ਦੇਣੀਆਂ ਨੇ ਆਹ ਦੇਖ ਲੈ ਗੈਲੂ ਲੱਛੂ ਦੀ ਬੱਕਰੀ ਖਾ ਗਿਆ ਸੀ ਹੁਣ ਬਗਾਨੇ ਪੁੱਤਰਾਂ ਨੇ ਵਾਵ ਰੋਲੇ ਜਿਹੇ ਦਾ ਬੁੱਲਾ ਮਲਵੇ ਤੋਂ ਦੀ ਘੁੰਮਦਾ ਜਿਹਾ ਪੱਕੀ ਸੜਕ ਪਾਰ ਕਰ ਗਿਆ ਏ ਜੰਗਲੀ ਮੁਰਗੇ ਦੇ ਗਹਿਰੇ ਚਮਕੀਲੇ ਖੰਭ ਸੜਕ ਤੋਂ ਉੱਡ ਕੇ ਦੂਰ ਦੂਰ ਤੱਕ ਫੈਲ ਗਏ ਨੇ ਔ ਨੰਮ ਰਹਿ ਗਈ ਏ ਵੱਡਣ ਵਾਲੀ ਠੇਕੇਦਾਰ ਨੇ ਮਜ਼ਦੂਰਾਂ ਨੂੰ ਕਿਹਾ ਏ ਚਲੋ ਬਈ ਚਲੋ ਹਾਂਜੀ ਸੂਤ ਲੋ ਕਹਾੜੇ ਫਿਰ ਚੱਲ ਬਈ ਪੜਪੋਤਿਆ ਜਰਾ ਵੱਡ ਖ ਆਪਣੀ ਜੱਦੀ ਪੁਸ਼ਤੀ ਨੰਮ ਸ਼ੀਸ਼ੂ ਨੇ ਕਰਤਾਰੇ ਨੂੰ ਟਾਂਚ ਕੀਤੀ ਏ ਬੜੀ ਮੋਟੀ ਏ ਬਈ ਖੁਜ ਨਹੀਂ ਰਹਿਣਾ ਇੱਥੇ ਸਾਹਬਤਾ ਕਸ਼ਮੀਰਾ ਠਾ ਠਾ ਕਰਕੇ ਹੱਸਿਆ ਏ ਚਲੋ ਬਈ ਛੇਤੀ ਕਰੋ ਠੇਕੇਦਾਰ ਨੇ ਕਾਲ ਚਾੜੀਏ ਮਜ਼ਦੂਰਾਂ ਨੇ ਕਹਾੜੇ ਸੂਤ ਲੈਨੇ ਆਪਣੀਆਂ ਤਲੀਆਂ ਉੱਤੇ ਥੁੱਕਦਾ ਵੱਟ ਖਾ ਕੇ ਕਰਤਾਰਾ ਨਿੰਮ ਤੇ ਵਾਰ ਤੇ ਵਾਰ ਕਰੀ ਜਾ ਰਿਹਾ ਏ ਅੰਨਾ ਜ਼ੋਰ ਆ ਗਿਆ ਏ ਉਹਦੇ ਚ ਫਿੰਜੜ ਫਿੰਜੜ ਨਿੰਮ ਟੁੱਕੀ ਜਾ ਰਹੀ ਏ ਮਜ਼ਦੂਰ ਛੁੱਟੀ ਕਰਕੇ ਚਲੇ ਗਏ ਨੇ ਨਿੱਕੇ ਝਾਣੇ ਵੱਡੀ ਹੋਈ ਨਿੰਮ ਬਲਬੇਖ ਚੁੱਪ ਜਹੀ ਹੋ ਗਏ ਨੇ ਫਿਰ ਨਿੱਕੇ ਨਿੱਕੇ ਨਿੰਮ ਦੇ ਬੂਟੇ ਜੋ ਨਿੰਮ ਥੱਲੇ ਆਪੇ ਉੱਗ ਪਏ ਸਨ ਗਚਣ ਲੱਗ ਪਏ ਨੇ ਬੀਬੀ ਆਹ ਵੇਖ ਨਿੰਮ ਦੇ ਬੂਟੇ ਕਿੱਥੇ ਲਾਈਏ ਪ੍ਰੀਤੂ ਮਾਂ ਕੋਲੋਂ ਪੁੱਛ ਰਹੀ ਹਾਈ ਹ ਹਰੇ ਆਪਣਾ ਤਾਂ ਵਿੜਾ ਹੀ ਹੈ ਨਹੀਂ ਪ੍ਰੀਤੂ ਇਹ ਸੋਚ ਕੇ ਹੈਰਾਨ ਜਿਹਾ ਰਹਿ ਗਿਆ ਅਮਰੂ ਦੀ ਬੁੜੀ ਆਪਣੇ ਘਰ ਦੇ ਉਤਲੇ ਮਲਬੇ ਤੇ ਬੈਠੀ ਬੈਣ ਪਾ ਰਹੀ ਏ ਪਰ ਕੁੱਤਾ ਰੋ ਰਿਹਾ ਹੈ ਇੱਕ ਕੁੱਤੀ ਦੇ ਕਤੂਰੇ ਮਲਬੇ ਹੇਠ ਦੱਬ ਕੇ ਮਰ ਗਏ ਨੇ ਹੁਣ ਤਾਂ ਕੁੱਤੇ ਉਹਨਾਂ ਨੂੰ ਤਰੂਈ ਫਿਰਦੇ ਹਨ ਅਸਮਾਨ 'ਚ ਗਿਰਜਾਂ ਫੈ ਰਹੀਆਂ ਨੇ ਇੱਕ ਚੂਹਾ ਟੱਪ ਕੇ ਮਲਬੇ ਹੇਠ ਛੁਪ ਗਿਆ ਏ ਗੈਲੂ ਦੀ ਦਾਦੀ ਵੀ ਅਮਰੂ ਦੀ ਬੁੜੀ ਕੋਲਾ ਬੈਠੀ ਏ ਦੋਵੇਂ ਸਲਾਰੀਆਂ ਨਾਲ ਮੱਥੇ ਟਕੀ ਰੋਣ ਜਈ ਆਵਾਜ਼ ਵਿੱਚ ਬੜਬੜ ਕਰੀ ਜਾ ਰਹੀਆਂ ਨੇ ਰਾਤ ਖਬਰੇ ਕਿਸੇ ਪੱਕੀ ਖਾਦੀ ਵੀ ਨਹੀਂ ਤੀਮੀਆਂ ਜਾਣੇ ਸਭ ਆਪੋ ਆਪਣੇ ਘਰਾਂ ਦੇ ਮਲਬਿਆਂ ਚੋਂ ਕੁਝ ਲੱਭ ਰਹੇ ਨੇ ਕੋਈ ਨਿੱਕੀ ਜਹੀ ਚੀਜ਼ ਲੱਭਣ ਤੇ ਵੀ ਜਾਣੇ ਭੱਜ ਕੇ ਮਾਵਾ ਕੋਲ ਪਹੁੰਚ ਕੇ ਖੁਸ਼ੀ-ਖੁਸ਼ੀ ਉਹ ਚੀਜ਼ ਬਖਾਉਂਦੇ ਹਨ ਰਾਤੋਂ ਰਾਤ ਪਿੰਡ ਦੀ ਫਿਰਨੀ ਦਵਾਲੇ ਕੈਂ ਟੁੱਕ ਗਏ ਹਨ ਟੁੱਟੇ ਭੱਜੇ ਹਾਰਿਆਂ ਨੂੰ ਜੋੜ ਗੋਹੇ ਧਾਂਕ ਤੀਮੀਆਂ ਨੇ ਬਲਟੋਈਆਂ ਚ ਦਾਲਾਂ ਰੱਖ ਦਿੱਤੀਆਂ ਹਨ ਕੋਲ ਬੈਠੇ ਉਦਾਸ ਮਰਦ ਬਾਟੀਆਂ ਚ ਗਰਮ-ਗਰਮ ਚਾਹ ਸਵੜਕ ਰਹੇ ਨੇ ਅਣਿਆਣਿਆਂ ਨੇ ਇੱਕ ਵਾਰਾ ਖੁੱਤਾ ਫੜ ਲਿਆਂਦਾ ਏ। ਉਹਦੀ ਪੂਛ ਨਾਲ ਇੱਕ ਟੁੱਟਾ ਹੋਇਆ ਪੀਪਾ ਬੰਨ੍ਹ ਦਿੱਤਾ ਏ। ਪਿੰਡ ਦੇ ਕੁਝ ਲੋਕ ਹਸਪਤਾਲ ਗੈਲੂ ਦਾ ਪਤਾ ਲੈਣ ਗਏ ਸਨ। ਹੁਣੇ-ਹੁਣੇ ਮੁੜੇ ਹਨ, ਚੁੱਪ ਤੇ ਉਦਾਸ ਹਨ। ਦੇਖ ਲੋ, ਕਈ ਦਿਨਾਂ ਤੋਂ ਕੁੱਤੇ ਰੋਂਦੇ ਸਨ। ਸਾਧ ਹੀ ਟਿੱਬੀ ਤੇ ਅੰਬੋਕਾਰੋ ਵੀ ਬੋ ਤੇ ਬੰਤੀ ਮਲਬੇ ਉੱਤੇ ਬੈਠੀਆਂ ਹੋ ਕੇ ਜਹੇ ਭਰਦੀਆਂ ਆਪੇ 'ਚ ਗੱਲਾਂ ਕਰ ਰਹੀਆਂ ਹਨ। ਇੱਕ ਦਿਨ ਮੈਂ ਅੱਧੀ ਰਾਤ ਨੂੰ ਜਾਗੀ ਫਰਵਾਹੀ ਤੇ ਉੱਲੂ ਬੋਇਆ ਬੋਲੇ ਇਹ ਸੈਂ ਤਾਂ ਉਹ ਜਾੜ ਭਾੜ ਦੀਆਂ ਨੇ ਭਾਈ ਜਿੱਤੋ ਤੇ ਰਾਣੂ ਕਿਤੋਂ ਬਿੱਲੀ ਦੇ ਬਲੂੰਗੜੇ ਲੈ ਆਈਆਂ ਹਾਲੀ ਅੱਖਾਂ ਵੀ ਨਹੀਂ ਖੋਲੀਆਂ ਉਹਨਾਂ ਲਓ ਆਹ ਕਿੱਥੋਂ ਲੈ ਆਈਆਂ ਇਹਨਾਂ ਦੀ ਨਾ ਮਾਂ ਮਰਗੀ ਵਿਚਾਰੀ ਹਾਇ ਮੈਂ ਮਰ ਗਈ ਪੰਤੀ ਦਾ ਮੂੰਹ ਤਰਸ ਨਾਲ ਮੋਮ ਹੋ ਗਿਆ ਏ ਰਾਣੂ ਆਪਣੀ ਮਾਂ ਕੋਲੋਂ ਕੋਲੀ 'ਚ ਦੁੱਧ ਪਵਾ ਲਿਆਈ ਏ ਨਰੂ ਦੇ ਫੰਬੇ ਨਾਲ ਬਲੂੰਗੜਿਆਂ ਦੇ ਮੂੰਹ 'ਚ ਚੋ ਰਹੀ ਐ ਮੁੰਡੇ ਖੋਤੇ ਨੂੰ ਸੋਟੀ ਮਾਰ-ਮਾਰ ਦੌੜ ਆ ਰਹੇ ਨੇ ਪੀਪਾ ਖੜਖੜ ਵੱਜ ਰਿਹਾ ਏ ਮੁੰਡੇ ਹੜ-ਹੜ ਹੱਸ ਰਹੇ ਨੇ ਨੀ ਵੇਖ ਜਿਵੇਂ ਵਿਆਹ ਰਚਿਆ ਹੋਵੇ ਨੀ ਆਹੋ ਦੇਖ ਤਾਂ ਸਾਡੇ ਆਲਾ ਕਾਲੂ ਕਿਵੇਂ ਭੱਜਾ ਫਿਰਦਾ ਪਰਸੋਂ ਦੇ ਸਕੂਲ ਕਿਹੜਾ ਗਏ ਨਹੀਂ ਏ ਆਹ ਵੇਖੋ ਕਾਲੂ ਖੋਤੇ ਤੇ ਚੜ ਬੈਠਾ ਜੀ ਨੀ ਪੁੱਛੜ ਵੱਲ ਮੂੰਹ ਕਰਕੇ ਛਟੇ ਨੂੰ ਮੂੰਹ ਵੀ ਕਾਲਾ ਕਰ ਦਿਓ ਵੇ ਇਹਦਾ ਅੰਬੋ ਨੇ ਉੱਚੀ ਦੇਣੀ ਕਿਹਾ ਚਾਹ ਪੀਂਦੇ ਬੰਦਿਆਂ ਦੇ ਹੱਥੋਂ ਚਾਹ ਵਾਲੀਆਂ ਬੱਟੀਆਂ ਛੁੱਟ ਗਈਆਂ ਨੇ ਤੀਵੀਆਂ ਹਾਸਾ ਸਦੂਰੀਆਂ ਹੋ ਰਹੀਆਂ ਨੇ ਹੋ ਹੱਲਾ ਕਰਦੇ ਹੱਸਦੇ 扑ਕਦੇ ਤਾੜੀਆਂ ਮਾਰਦੇ ਮੁੰਡੇ ਖੋਤੇ ਦੇ ਮੰਗਰ ਹੋ ਲੈ